देश दुनिया च वसदे पंजाबियों जी आया। मैं हरजिंदर सिंह रंधावा, तुसीं देख रहे हो पंजाब टैलीविजन और मेरे नाल ने सरदार नरेंद्रपाल सिंह। सरदार साहब, समर्थ शायर सुरजीत पात्र दीआं सत्रां ने कि गड्डी चढ़न की काल बड़ी सी, की कुछ रह गया पिछे। तुसीं अकालियां दी काल दी गल कर रहे हो, कैप्टन सरकार दी काल दी गल कर रहे हो, जां भाजपा दी उस काल दी जिथे वह कहिंदे ने पंजाब दे भाजपाई कि मेरे यार नूं मंदा ना बोली, मेरी भावें जिंद कढ लै। तुसीं शायर हो गए पर गल सियासत दी है, शायरी आ ही जांदी है। सुखबीर सिंह बादल दी काल ने पिछे जिहड़ी धूड़ उड़दी छड्डती, हाँ वह देखण वाली सी। बिल्कुल, कईआं दे मूँह सिर भर गए जी, ते कई अपने ही दस्तारो दस्तारी हो गए जी। सवाल तो यह आ कि कैप्टन अमरिंदर सिंह दी काल दा जिक्र कीते बिना किवें सरू, जदों वह कहिंदे आ कि जिन्हां किसानां ते बादलकियां नूं परचे दर्ज कीते सी 4200 किसान, वह 4200 दे 4200 परचे रद्दी की टोकरी च सुटने सवेरे ही। बिल्कुल, ते तीजे बने भाजपाई कहिंदे रवनीत बिट्टू नूं अग्गों लवांगे, हाँ वह किदां कहिंदा साडी सरकार नूं, वह कहिंदे इहदे पुतले फूकांगे कल नूं बकायदा, ये नहीं है। लेकिन ये नाल एक काल होर भी आ ओके, कि 31 दसंबर नूं केरला की जिहड़ी विधानसभा उहदा विशेष सैशन सद्या जा रहा, वह कहिंदे कि तुसीं ना नबेड़ो किसानां दा, असीं भी बिल रद्द करने ने। मतलब वह कहिंदे जांदे जांदे इस साल के खाते वही खाते च हाँ दर्ज करके जावांगे। बिल्कुल, केंद्र ने नाइंसाफी की बिना पुछिया कानून बनाते। और शरद पवार जिहड़े ने वह कहिंदे ने कि मैं 30 तरीक का फैसला वेखना, फिर असी अगली कार्रवाई करांगे, और मैनू UPA का मुखी बनने की भी कोई खुशी नहीं है। देखो वह कहिंदे ना कि करो तो सही, करो तो सही, हाँ तुहाडे कोल इस तो वड्डा मुद्दा की आना सी, 6 सालां च तुहाडे कोल मोदी गवर्नमेंट नूं घेरन लई कदे सबाब ही ना बने, ते जदों मौका भी तुहाडे बगानियां ने देता जी, तुसीं कदों किसानां दे सके सी जे तुहानूं उहनां लोकां ने मौका देता जिन्हां लोकां दा क्या सी कोई नहीं सी करदा जी, जिहड़ी तिर सुत्ती पई सी। पर सब तो औखा सवाल इहो ही ना कि बिल्ली दे गल च घंटी बन्ने कौण आउण, पता की है जी दम कित्थे आ, हाँ दम कित्थे आ। हुण जदों सवाल उठे कि सोनिया गांधी और राहुल गांधी अपनी पार्टी के 136वें स्थापना दिवस से गैर हाजर ने, वड्डियां स्टोरीज लगियां। बिल्कुल, ते उह सुरजा वाले जिहड़े इन्हां दे हैगे आ मीडिया परसन जी स्पोक्स परसन, उन्होंने आके सफाई दित्ती, उह तां उन्हां दे नजीर जिवें सी जी राहुल गांधी दे नजीर जिवें अगे पिछे एक दिन हो सकदे आ जी। जदों तुसीं मूड च ही नहीं कि तुसीं अगवाई दे, हाँ तुसीं किसे धिर दी भूमिका च आउणा है, फिर तुसीं दमगजे क्यों मारदे हो, महज बयानबाजी किते नहीं लैके जांदी। वह कहिंदे ना जी खलोती कार दे विच बैठे जिन्ने मर्जी हारन मारी जाओ, रहना उत्थे ही है जी। हुण सवाल अगला है कि जदों कल नूं 30 तरीक नूं दोन्ने धिरां बिल्कुल सेंटर गवर्नमेंट ते किसान बैठणगे जी, की उदों तक भाजपा सरकार दे मन च होऊगा कि गल नूं अगे नालों थोड़ा अगे लै जाईए, जां एक वारी फिर उसे तरीके नाल एक डेडलॉक च निकल जाणगे जी। मीटिंग तो बाद उवें ही जे उठ के बाहर आना ते मीडिया दीआं सुरखियां बणनियां जी, फिर उहो जी मीटिंग्स दा कोई फायदा नहीं, कुछ कदम अगे वधना बणदा जी। भावें किसानां दे नज़रियों इस मौके ते गल करनी संभव नहीं, क्योंकि 40-42 जथेबंदियां ने जी, कोई एक भी छोटी गलती करूगा बाकियां ने रौला पाउणा। सही गल, लेकिन गवर्नमेंट जे 2 कदम पिछा नहीं हटदी, अपने स्टैंड तो पिछे नहीं हटती, तो यह मीटिंग भी बेमान आ, बेमाने रहनी आ। जिवें सरवण सिंह भदेर ने कहा सी असीं नहीं जाते, अज उन्हें खुल के कहता। सो सवाल यह आ कि कल ये नज़र टिकी रहेगी कि कौन किस तरह की भूमिका च रहिंदा। पहली गल तो रंधावा जी ये आ कि एक पासे 40-42 किसान जथेबंदियां ने जिन्हां ने फैसला करना, जिन्हां ने रणनीति तय करनी है जी कि असीं किस तरह गल शुरू करनी है, किस तरह निपटनी चाहिए है जी। उन्हां दे विच जापता बनना तो बहुत ही वारी औखा होंदा जी, लेकिन पिछली बारी उन्हां 5 मैंबर बना ले सी, हुण 5 जांदे ने 40 जांदे ने वक्री गल है जी। लेकिन जिहड़ी पार्टी इस मुल्क ते राज कर रही है, अगर वह केंद्र दे विच एक सुखावा माहौल बनाना चाहती है जी, बैठ के दसेगी कि हाँ असी संजीदा, उहदी अपनी ही एक शाखा जिहड़ी पंजाब दे विच है, जदों वह पूरे पंजाब नूं सिर ते चुकी फिरेगी तो फिर
जेडे बॉर्डर ते बैठे ने सरहद ते बैठे ने आखिरकार उन्हां दीआं जड़ां ते इसे पंजाब दे विच ने ना। अजकल सरहदां भी दो हो गईआं, कदे सरहद दी गल करदे सी ते पंजाब दे जवान याद आउंदे सी जी जेडे बॉर्डरस ते सी जी जी, ते जेड़ा एक हुण नवां बॉर्डर अपनी राजधानी दा बॉर्डर अजकल अजकल आम तुर पिआ कि पुत्तर जेड़ा आ ਉਹ ਜਾਂ ਤਾਂ ਚਾਈਨਾ ਦੇ ਬਾਰਡਰ 'ਤੇ ਬੈਠਾ ਜਾਂ ਬੰਗਾਲ ਦੇ ਬਾਰਡਰ 'ਤੇ ਬੈਠਾ, ਲੇਕਿਨ ਬਾਪ ਜਿਹੜਾ ਬਜ਼ੁਰਗ ਬਾਪ ਹੈ ਉਹ ਦਿੱਲੀ ਦੇ ਬਾਰਡਰ 'ਤੇ ਸਿੰਘੂ ਦੇ ਬਾਰਡਰ 'ਤੇ ਬੈਠਾ, ਦਿੱਲੀ ਦੇ ਬਾਰਡਰ 'ਤੇ ਬੈਠਾ। ਲੇਕਿਨ ਇੱਕ ਜਿਹੜਾ ਬੰਦਾ ਜਿਹਨੂੰ ਮੈਂ ਯਾਦ ਕਰਨਾ ਚਾਹੁੰਦਾ ਅੱਜ ਜੀ, 1997 ਦੇ ਵਿੱਚ ਤੁਹਾਨੂੰ ਯਾਦ ਹੋਣਾ ਹਿੰਦ ਪਾਕ ਦੋਸਤੀ ਮੰਚ ਇੱਕ ਹੋਇਆ ਸੀ ਜਿਹੜਾ ਹਰ ਸਾਲ 14 ਅਗਸਤ ਦੀ ਰਾਤ 14-15 ਦੀ ਰਾਤ ਮੋਮਬੱਤੀਆਂ ਬਾਲਦੇ ਸੀ। ਮੈਨੂੰ ਯਾਦ ਹੈ ਕਿ ਉਸ ਵੇਲੇ ਹੰਸ ਰਾਜ ਹੰਸ ਨੇ ਗਾਣਾ ਗਾਇਆ ਸੀ, ਇਹ ਹੱਦਾਂ ਤੋੜ ਦਿਓ ਸਰਹੱਦਾਂ ਤੋੜ ਦਿਓ, ਬਹੁਤ ਅੱਛਾ ਗਾਣਾ ਸੀ ਅਤੇ ਦੇਰ ਰਾਤ ਬਹੁਤ ਗੂੰਜਿਆ ਸੀ। ਲੇਕਿਨ ਉਹ ਹੰਸ ਸਾਹਿਬ ਅੱਜ ਕੱਲ੍ਹ ਹੱਦਾਂ ਸਰਹੱਦਾਂ ਤੋੜਨ ਵਾਲੇ ਪਾਸੇ ਨਹੀਂ ਨਜ਼ਰ ਆਏ ਕਿਤੇ। ਨਹੀਂ ਦੇਖੋ ਇਹ ਹੁਣ ਪੰਜਾਬ ਦੀ ਆਪਣੀ ਮਿੱਟੀ ਆ ਇਸ ਤਰ੍ਹਾਂ ਦੀ ਜੀ, ਇਹਦੇ ਵਿੱਚ ਕੋਈ ਵੀ ਧਿਰ ਨੂੰ ਛੁਟਿਆ ਕੇ ਨਹੀਂ ਵੇਖਿਆ ਜਾ ਸਕਦਾ ਜੀ। ਹੰਸ ਨੇ ਆਪਣੇ ਵੱਲੋਂ ਵੜਕ ਮਾਰੀ ਬੀਜੇਪੀ ਦੇ ਕਾਨੂੰਨਾਂ ਦੇ ਹੱਕ 'ਚ, ਬਿਲਕੁਲ ਹਰੇਕ ਦਾ ਆਪਣਾ ਤੌਰ ਤਰੀਕਾ ਜੀ ਜੀ ਜੀ। ਔਰ ਸ਼ਾਇਦ ਮੈਨੂੰ ਇੰਝ ਲੱਗਦਾ ਹੈ ਕਿ ਜਦੋਂ ਵੀ ਤੁਸੀਂ ਕਿਸੇ ਪਾਰਟੀ ਨਾਲ ਬੱਝੇ ਹੁੰਦੇ ਹੋ ਜਾਂ ਤੁਸੀਂ ਚੁੱਪ ਕਰ ਰਹੋ, ਬਿਲਕੁਲ ਸੌਖਾ ਤਰੀਕਾ ਹੁੰਦਾ, ਸੌਖਾ ਤਰੀਕਾ ਇਹੋ ਜਿਹਾ ਜਮਾਨਾ ਕੱਟ ਭਲੇ ਦੇ ਨਾ ਬਣਗੇ ਸਾਡੇ ਵਾਲੇ ਪਾਸੇ। ਹੁਣ ਜਿਹੜੇ ਕਿਸਾਨਾਂ ਵਾਲੇ ਪਾਸੇ, ਕਿਉਂਕਿ ਅਸੀਂ ਵੀ ਪਿੰਡ ਤੋਂ ਆਉਂਦੇ ਹਾਂ ਅਤੇ ਰੋਟੀ ਪਾਣੀ ਉੱਥੋਂ ਹੀ ਚੱਲਦਾ, ਸੋ ਸਵਾਲ ਇਹ ਹੈ ਕਿ ਜਦੋਂ ਤੁਸੀਂ ਕਿਸਾਨਾਂ ਦੇ ਖਿਲਾਫ ਨਜ਼ਰ ਆਓਗੇ ਜੀ ਤੇ ਹਰਜਾਨੇ ਤਾਂ ਭਰਨੇ ਪੈਣੇ। ਨਹੀਂ ਫਿਰ ਢੰਗ ਬਹੁਤ ਵਧੀਆ ਜੇ, ਇਹ ਨਾ ਕਹੋ ਹਰਜਾਨਾ ਕਿਉਂ ਭਰਨਾ, ਜੁਰਮਾਨਾ ਕਿਉਂ ਭਰਨਾ, ਨਜ਼ਰਾਨਾ ਕਿਉਂ ਦੇਣਾ। ਕੱਲ੍ਹ ਸੁਖਬੀਰ ਬਾਦਲ ਹੋਰਾਂ ਨੇ ਇੱਕ ਗੱਲ ਬਹੁਤ ਸੋਹਣੀ ਕਹੀ ਫਤਿਹਗੜ੍ਹ ਸਾਹਿਬ ਜਦੋਂ ਪ੍ਰੈਸ ਕਾਨਫਰੰਸ ਨੂੰ ਜ਼ਰੂਰ ਦੱਸੋ ਜੇ ਸੋਹਣੀ ਗੱਲ ਆ ਤਾਂ ਚੰਗੀ ਗੱਲ ਦੱਸੋ। ਉਹ ਕਹਿੰਦੇ ਕਿ ਭਾਜਪਾ ਨੇ ਸੱਤਾ ਲਈ ਹਰ ਖੇਤਰੀ ਪਾਰਟੀ ਦੇ ਨਾਲ ਸਮਝੌਤਾ ਕੀਤਾ, ਜਦੋਂ ਸੱਤਾ ਦੇ ਭਾਈਵਾਲ ਬਣ ਗਏ ਫਿਰ ਉਹਨਾਂ ਭਾਈਵਾਲਾਂ ਨੂੰ ਦਬਾਉਣਾ ਸ਼ੁਰੂ ਕਰ ਦਿੱਤਾ ਜੀ। ਮੈਨੂੰ ਇਸੇ ਬੜਾ ਮਹਿਸੂਸ ਹੋਇਆ ਕਿ 1977 ਦੇ ਵਿੱਚ ਜਦੋਂ ਸਮਝੌਤਾ ਕੀਤਾ ਸੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਭਾਜਪਾ ਨੇ, ਉਸ ਤੋਂ ਬਾਅਦ 40 ਸਾਲ ਤੇ ਤੁਸੀਂ ਰਾਜ ਭਾਗ ਦੇ ਭਾਈਵਾਲ ਰਹੇ ਪੂਰੇ ਹਿੱਸੇਦਾਰ, ਉਦੋਂ ਕਿਸੇ ਨੂੰ ਯਾਦ ਨਹੀਂ ਆਇਆ ਕਿ ਸਾਨੂੰ ਦਬਾ ਰਹੇ ਨੇ। ਉਸ ਤੋਂ ਬਾਅਦ 2019 ਦੀ ਚੋਣ ਤੇ ਉਸ ਤੋਂ ਬਾਅਦ 2020 ਸਤੰਬਰ ਜੀ, ਫਿਰ ਵੀ ਤੁਹਾਨੂੰ ਯਾਦ ਨਹੀਂ ਆਇਆ ਵੀ ਸਾਨੂੰ ਦਬਾ ਰਹੇ ਨੇ, ਤੇ ਜਦੋਂ ਅਗਲਿਆਂ ਨੇ ਚਿੱਠਾ ਹੀ ਕੱਢ ਕੇ ਰੱਖ ਦਿੱਤਾ ਕਿ ਜਿਹੜੇ ਕੰਮ ਅਸੀਂ ਕੀਤੇ ਨੇ ਕਿਸਾਨਾਂ ਦੇ ਖਿਲਾਫ ਉਹਦੇ ਵਿੱਚ ਤੁਹਾਡੀ ਭਾਈਵਾਲੀ ਆ, ਤੇ ਹੁਣ ਕਿਤੇ ਸਾਨੂੰ ਦਬਾ ਰਹੇ ਨੇ। ਦੇਖੋ ਗੱਲ ਇਹ ਆ ਬਈ ਭਾਈਵਾਲੀ ਤਾਂ ਬੋਲਦੀ ਆ, ਇਹਦੇ 'ਚ ਕੋਈ ਦੋ ਰਾਵਾਂ ਨੇ ਜੀ, ਭਾਈਵਾਲੀ ਬੋਲਦੀ ਹੈ ਬਿਲਕੁਲ, ਕਿਉਂਕਿ ਜਦੋਂ ਇਹ ਆਰਡੀਨੈਂਸ ਆਉਂਦੇ ਉਦੋਂ ਵੀ ਤੁਸੀਂ ਗਵਰਨਮੈਂਟ ਦਾ ਹਿੱਸਾ ਸੀ ਬਿਲਕੁਲ, ਤੇ ਜਦੋਂ ਬਿੱਲ ਬਣਦੇ ਆ ਸਭ ਕੁਛ ਉਸ ਦਿਨ ਵੀ ਤੁਸੀਂ ਆਖਰੀ ਸਮੇਂ ਤੇ ਬਾਹਰ ਨਿਕਲਦੇ ਹੋ, ਕਿਉਂਕਿ ਤੁਹਾਡੇ ਘਰਾਂ ਦੇ ਜਿਹੜੇ ਦੁਆਰ ਸੀ ਉਹਨਾਂ ਦੇ ਮੂਹਰੇ ਕਿਸਾਨ ਬਹਿ ਗਏ ਸੀ ਬਿਲਕੁਲ ਬਿਲਕੁਲ। ਚਲੋ ਚੰਗਾ ਹੋਇਆ ਦੇਰ ਆਏ ਦਰੁਸਤ ਆਏ ਜੀ, ਪਰ ਦੇਖੋ ਜਦੋਂ ਤੁਸੀਂ ਜਾ ਕੇ ਇਹ ਗਣਾਓਗੇ, ਮੈਂ ਪਹਿਲਾਂ ਵੀ ਗੱਲ ਕੀਤੀ ਹੰਸਰਾਜ ਹੰਸ ਦੇ ਮਾਮਲੇ 'ਚ, ਉਹ ਬਹੁਤ ਚੰਗੇ ਸਿੰਗਰ ਨੇ, ਲੇਕਿਨ ਜੇ ਉਹ ਚੁੱਪ ਰਹਿੰਦੇ ਚੰਗਾ ਸੀ, ਹਾਂ ਨਾ ਬੋਲਦੇ ਜੀ, ਜੇ ਤੁਹਾਡੀ ਮਜਬੂਰੀ ਆ ਕਿ ਤੁਸੀਂ ਹੱਕ 'ਚ ਨਹੀਂ ਬੋਲ ਸਕਦੇ ਇਸ ਮਾਮਲੇ, ਵਿਰੋਧ 'ਚ ਨਾ ਬੋਲੋ ਤੇ ਤੁਸੀਂ ਸ਼ਾਂਤ ਰਹੋ ਬਿਲਕੁਲ। ਦੇਖੋ ਕਈ ਵਾਰੀ ਕਈ ਮੌਕੇ ਹੁੰਦੇ ਆ ਜਿਸ ਮਿੱਟੀ ਨਾਲ ਆਪਾਂ ਜੁੜੇ ਹੁੰਦੇ ਹਾਂ ਉਹ ਕੋਈ ਦੂਰ ਨਹੀਂ ਜਾ ਸਕਦਾ, ਸਹੀ ਗੱਲ, ਤੇ ਸਾਡੇ ਲੋਕ ਕਾਲੇ ਆ, ਇਹ ਸ਼ਬਦ ਵੀ ਅਪ ਸ਼ਬਦਾਂ 'ਚ ਆ ਜਾਂਦੇ ਆ, ਨਹੀਂ ਬੋਲਣੇ ਚਾਹੀਦੇ ਦੋਵੇਂ ਤਰੀ। ਸੋ ਸਵਾਲ ਇਹ ਆ ਕਿ ਜਦੋਂ ਸੁਖਬੀਰ ਸਿੰਘ ਬਾਦਲ ਕਟਹਿਰੇ 'ਚ ਨੇ ਅਜੇ ਵੀ ਕਿ ਜਦੋਂ ਇਹ ਤੋਰ ਤੁਰੀ ਸੀ, ਜਦੋਂ ਇਹ ਤੋਰਾ ਤੁਰਿਆ ਸੀ, ਹਾਂ ਉਦੋਂ ਤੁਸੀਂ ਨਾਲ ਸੀ ਬਿਲਕੁਲ, ਮਰਦੀ ਨੇ ਅੱਕ ਚੱਬਿਆ ਵਾਲੀ ਕਹਾਣੀ ਆ ਕਿ ਤੁਸੀਂ ਉਦੋਂ ਵਾਪਸ ਮੁੜੇ ਜਦੋਂ ਤੁਸੀਂ ਪੂਰੀ ਤਰ੍ਹਾਂ ਘਿਰ ਗਏ ਆਪਣੇ ਆਪਣੇ ਜਾਲ ਦੇ ਵਿੱਚ, ਆਪ ਹੀ ਘਿਰ ਗਏ ਤੁਸੀਂ, ਪੱਥਰ ਚੱਟ ਕੇ ਮੁੜਨ ਵਾਲੀ ਗੱਲ ਆ ਜੀ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਪਹਿਲੇ ਪੜਾਅ ਪਹਿਲੇ ਮਰਹਲੇ 'ਚ ਇਸ ਧਿਰ ਨਾਲ ਖਲੋਤੇ ਸੀ, ਸਹੀ ਗੱਲ, ਤੁਸੀਂ ਉਦੋਂ ਤੱਕ ਉਸ ਧਿਰ ਨਾਲ ਖਲੋਤੇ ਰਹੇ ਜਦੋਂ ਤੱਕ ਤੁਹਾਡਾ ਘਰ ਨਹੀਂ ਘੇਰਿਆ ਗਿਆ ਬਿਲਕੁਲ, ਤੇ ਜਦੋਂ ਤੁਹਾਨੂੰ ਪਤਾ ਤੁਹਾਡੀ ਲੀਡਰਸ਼ਿਪ ਨੇ ਦੱਸਤਾ ਜੀ ਕਿ ਬੇਅਦਬੀ ਮਾਮਲਿਆਂ ਤੋਂ ਬਾਅਦ ਕਿਸਾਨੀ ਮਾਮਲਿਆਂ 'ਚ ਸਾਡਾ ਰਹਿਣਾ ਕੱਖ ਨਹੀਂ ਜੀ, ਫਿਰ ਤੁਸੀਂ ਮੁੜੇ। ਹੁਣ ਅੱਜ ਜੇ ਉਹਨਾਂ ਲਈ ਵੀ ਉਹੀ ਬਿਹਤਰ ਸਥਿਤੀ ਸੀ ਜਿਹੜੀ ਅਸੀਂ ਹੰਸ ਲਈ ਕਹਿ ਰਹੇ ਹਾਂ ਜੀ, ਚੁੱਪ ਕਰ ਰਹਿੰਦੇ ਜੀ, ਤੁਸੀਂ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਜਾ ਕੇ ਕਹੋਗੇ ਕਿ ਅਸੀਂ ਤੇ ਕਿਸਾਨਾਂ ਦੀ ਹਰ ਤਰ੍ਹਾਂ ਦੀ ਮਦਦ ਕਰ ਰਹੇ ਹਾਂ ਬਿਲਕੁਲ, ਕਿਸੇ ਨਾ ਕਿਸੇ ਨੂੰ ਗੁੱਸਾ ਆਊਗਾ, ਹਾਂ ਕਿ ਜਦੋਂ ਮਦਦ ਕਰਨ ਦੀ ਲੋੜ ਸੀ, ਜਦੋਂ ਕੈਬਨਿਟ 'ਚ ਪ੍ਰਸਤਾਵ ਆਇਆ ਸੀ ਜੀ, ਕੈਬਨਿਟ 'ਚ ਬਹਿਸਾਂ ਹੋਈਆਂ, ਸਬ ਕਮੇਟੀਆਂ ਬਣੀਆਂ,
ਫੂਡ ਪ੍ਰੋਸੈਸਿੰਗ ਮੰਤਰਾਲੇ ਕੋਲ ਵੀ ਮੇਰੇ ਖਿਆਲ ਨੋਟਿੰਗ ਲਈ ਆਇਆ ਹੋਊਗਾ ਆਪਣਾ ਪੱਖ ਰੱਖਣ ਲਈ ਕੋਈ ਨਾ ਕੋਈ ਪ੍ਰਸਤਾਵ ਜੇ ਉਦੋਂ ਤੁਸੀਂ ਚੁੱਪ ਰਹੇ ਨਹੀਂ ਹੁੱਬ ਕੇ ਬੋਲੇ ਅੱਜ ਤੁਸੀਂ ਮਦਦ ਲਈ ਕਹੋਗੇ ਲੋਕਾਂ ਨੂੰ ਖੇ ਜਾਊਗੀ ਪੁਰਾਣੇ ਦਿਨ ਯਾਦ ਆਉਣਗੇ ਤੁਹਾਡੀ ਉਹ ਭੂਮਿਕਾ ਯਾਦ ਆਊਗੀ ਬਿਲਕੁਲ ਸੋ ਜਦੋਂ ਅਸੀਂ ਕਾਲ ਕਰਦੇ ਹਾਂ ਪਹਿਲਾਂ ਗੱਲ ਕੀਤੀ ਬਿਲਕੁਲ ਬਿਲਕੁਲ ਜਦੋਂ ਸਾਨੂੰ ਕਾਲ ਆ ਕਿ ਹਾਏ ਕਦੋਂ ਸੱਤਾ ਚ ਮੁੜ ਆਈ ਕਦੋਂ ਲੋਕ ਪ੍ਰਵਾਨਗੀ ਮਿਲ ਜਾਏ ਕਦੋਂ ਜੇਤੂ ਹੋ ਜਾਈਏ ਕਦੋਂ ਅਸੀਂ ਮੂਹਰਲੀ ਸਟੇਜ ਤੇ ਆ ਜਾਈਏ ਕਦੋਂ ਸਾਡੀ ਡਰਾਈਵਿੰਗ ਸੀਟ ਮੁੜ ਕੇ ਮਿਲ ਜਾਏ ਸਰਦਾਰ ਜੀ ਇਸ ਤਰ੍ਹਾਂ ਦੀ ਐਕਟੀਵਿਟੀਜ਼ ਨਾਲ ਸੱਤਾ ਹੋਰ ਦੂਰ ਹੁੰਦੀ ਹੈ ਸਹੀ ਗੱਲ ਜਿਸ ਤਰੀਕੇ ਨਾਲ ਐਕਟ ਕੀਤਾ ਜਾਂਦਾ ਬਦਤਰ ਹਾਲਾਤ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਫਿਰ ਮੁੜ ਮੁੜ ਕੇ ਅੱਗੇ ਲਿਆਓਗੇ ਲੋਕ ਬਰਦਾਸ਼ਤ ਨਹੀਂ ਕਰਦੇ ਸੋ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ 'ਤੇ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਤਾਮ ਝਾਮ ਜਿਹੜੇ ਸੀ ਉਹਦਾ ਵਿਰੋਧ ਹੋਇਆ ਜੀ ਇਹ ਵਿਰੋਧ ਕਈ ਮਹੀਨੇ ਪਹਿਲਾਂ ਦਾ ਜਿਹੜਾ ਅੰਦਰ ਲਾਵਾ ਉਹ ਆ ਜੀ ਅੱਜ ਜਦੋਂ ਤੁਹਾਡੀ ਸਰਕਾਰ ਜਿਹਦੇ 'ਚ ਤੁਸੀਂ ਹਿੱਸੇਦਾਰ ਸੀ ਉਹਦੇ ਵੱਲੋਂ ਕੀਤੇ ਕੁਕਰਮ ਕਰਕੇ ਜੀ ਲੋਕਾਂ ਦੇ ਹਰ ਘਰ ਦਾ ਇੱਕ ਇੱਕ ਦੋ ਦੋ ਜੀ ਬਾਰਡਰ 'ਤੇ ਬਹਿ ਗਏ ਜੀ ਉਸ ਵੇਲੇ ਤੁਸੀਂ ਜਾ ਕੇ ਕਹੋ ਕਿ ਅਸੀਂ ਤਾਂ ਨਾਲ ਆ ਤੁਹਾਡੀ ਮਦਦ ਕਰਨ ਲਈ ਸਾਡੇ ਵਰਕਰ ਗਏ ਆ ਵੱਡੀ ਗੱਲ ਜਿਸ ਅਸਥਾਨ 'ਤੇ ਤੁਸੀਂ ਨਤਮਸਤਕ ਹੋਣ ਜਾ ਰਹੇ ਹੋ ਜੀ ਉਸ ਅਸਥਾਨ ਦਾ ਸ਼ਹਾਦਤ ਉੱਥੇ ਜਿਹੜੀ ਸ਼ਹੀਦੀਆਂ ਹੋਈਆਂ ਨੇ ਜੀ ਉਹਨਾਂ ਦਾ ਮਕਸਦ ਦੇਖ ਲਓ ਅਰਦਾਸ ਦੇ ਵਿੱਚ ਇੱਕ ਸ਼ਬਦ ਵਰਤਿਆ ਜਾਂਦਾ ਧਰਮ ਹੇਤ ਸੀਸ ਦਿੱਤੇ ਜੀ ਆਖਿਰਕਾਰ ਉਹਨਾਂ ਬਾਲ ਸਾਹਿਬਜ਼ਾਦਿਆਂ ਨੂੰ ਕੀ ਉਸ ਵੇਲੇ ਲਾਲਚ ਨਹੀਂ ਦਿੱਤੇ ਗਏ ਬਿਲਕੁਲ ਸਭ ਕੁਝ ਦਿੱਤਾ ਗਿਆ ਲੇਕਿਨ ਉਹਨਾਂ ਨੇ ਧਰਮ ਨਹੀਂ ਛੱਡਿਆ ਜੀ ਧਰਮ ਛੱਡਣਾ ਕਬੂਲ ਨਹੀਂ ਕੀਤਾ ਜਾਨ ਦੇਣੀ ਕਬੂਲ ਕੀਤੀ ਹੈ ਔਰ ਤੁਸੀਂ ਤੁਸੀਂ ਧਰਮ ਪਾਲਿਆ ਹੀ ਨਹੀਂ ਹੈ ਸਰਦਾਰ ਜੀ ਇੱਥੇ ਵੀ ਨਾ ਦੁਰਾਏ 'ਤੇ ਖੜ ਜਾਂਦੇ ਆ ਲੋਕ ਆ ਕੇ ਜਦੋਂ ਤੁਸੀਂ ਜਿਸ ਦਰਵੇਸ਼ ਬਾਦਸ਼ਾਹ ਸੰਤ ਸਿਪਾਹੀ ਨੂੰ ਯਾਦ ਕਰਦੇ ਹੋ ਅਤੇ ਗੁਰੂ ਕਹਿੰਦੇ ਹੋ ਬਿਲਕੁਲ ਸਾਬੇ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਉਹਨਾਂ ਦੇ ਕੋਲ ਸਾਹਮਣੇ ਬਿਲਕੁਲ ਸਟੇਟ ਵੇ ਬਾਦਸ਼ਾਹੀ ਸੀ ਬਾਦਸ਼ਾਹੀ ਕਿਲ੍ਹੇ ਸੀ ਬਾਦਸ਼ਾਹੀ ਸੀ ਉਦੋਂ ਤਾਂ ਕੋਈ ਕਿਸੇ ਤਰ੍ਹਾਂ ਦੀਆਂ ਰੋਕਾਂ ਵੀ ਨਹੀਂ ਸੀ ਕਰਨਾ ਕੀ ਸੀ ਸਿਧਾਂਤ ਛੱਡਣਾ ਸੀ ਤੇ ਮੁਗਲਾਂ ਨਾਲ ਯਾਰੀ ਪਾਉਣੀ ਬਿਲਕੁਲ ਪਹਾੜੀ ਰਾਜੇ ਸਾਰੇ ਰਲੀ ਗਏ ਸਹੀ ਗੱਲ ਜਦੋਂ ਅਸੀਂ ਇਸ ਤਰ੍ਹਾਂ ਦੇ ਘਟਨਾਕ੍ਰਮ ਨੂੰ ਦੇਖਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ ਕਿੰਨੇ ਹਾਲਾਤ ਸੀ ਕਿ ਉਹ ਆਪਣੀ ਸੌਖੀ ਜ਼ਿੰਦਗੀ ਬਿਤਾਉਂਦੇ ਆਪਣੀ ਔਲਾਦ ਦੇ ਨਾਲ ਰਹਿੰਦੇ ਇੱਕ ਪੂਰੀ ਦੀ ਪੂਰੀ ਸਲਤਨਤ ਸੀ ਉਹਨਾਂ ਦੀ ਉਸ ਸਲਤਨਤ ਨੂੰ ਹੋਰ ਵਸੀਹ ਕਰਦੇ ਪਾਵਰਫੁੱਲ ਸੀਗੇ ਲੇਕਿਨ ਉਹਨਾਂ ਨੇ ਸੰਕਲਪ ਸਿਰਜਣ ਲਈ ਸਿਧਾਂਤ ਸਿਰਜਣ ਲਈ ਆਦਰਸ਼ ਸਿਰਜਣ ਲਈ ਇੱਕ ਕੌਮ ਸਿਰਜਣ ਲਈ ਲੇਕਿਨ ਆਪਣਾ ਹੁਣ ਇਹੀ ਗੱਲ ਕਿ ਤੁਸੀਂ ਪੈਰੋਕਾਰ ਖਵਾਉਂਦੇ ਹੋ ਉਸ ਧਰਮ ਦੇ ਤੇ ਦਿਨ ਰਾਤ ਤਰਲੋ ਮੱਛੀ ਹੁੰਦੇ ਹੋ ਪਾਵਰ ਲਈ ਲੇਕਿਨ ਸਲਤਨਤ ਲਈ ਜੇ ਤੁਸੀਂ ਸਲਤਨਤ ਨੂੰ ਛੱਡ ਕੇ ਸਿਧਾਂਤ ਨੂੰ ਨਹੀਂ ਫੜਦੇ ਜੀ ਤੁਹਾਡਾ ਵਿਰੋਧ ਕਾਲੀਆਂ ਝੰਡੀਆਂ ਨਾਲ ਵੀ ਹੋਣਾ ਤੁਸੀਂ ਗੁੱਸੇ ਦਾ ਸ਼ਿਕਾਰ ਵੀ ਹੋਣਾ ਪਊ ਤੁਹਾਨੂੰ ਇੱਕ ਨਾ ਇੱਕ ਦਿਨ ਇਹ ਅਹਿਸਾਸ ਕਰਨਾ ਪਊਗਾ ਕਿ ਗੁਰੂ ਗੋਬਿੰਦ ਸਿੰਘ ਦਾ ਰਾਹ ਬਹੁਤ ਔਖਾ ਹੈ ਲੇਕਿਨ ਸਿਧਾਂਤ ਸਦੀਆਂ ਤੱਕ ਉਹੀ ਅੱਗੇ ਤੁਰਦੇ ਆ ਜਿਨ੍ਹਾਂ ਦੇ ਪਿੱਛੇ ਕੁਰਬਾਨੀ ਉਨੀ ਵੱਡੀ ਹੁੰਦੀ ਬਿਲਕੁਲ 2016 ਦੇ ਵਿੱਚ ਸ਼ਤਾਬਦੀ ਮਨਾਈ ਜਾ ਰਹੀ ਸੀ ਸਰਹੰਦ ਫਤਿਹ ਦਿਵਸ ਦੀ ਜੀ ਇਸੇ ਫਤਿਹਗੜ੍ਹ ਸਾਹਿਬ ਦੀ ਸਰਜ਼ਮੀਨ 'ਤੇ ਸੀ ਜੀ ਸ਼੍ਰੋਮਣੀ ਕਮੇਟੀ ਦੀ ਸਟੇਜ ਉਸ ਸਟੇਜ ਦੇ ਉੱਤੇ ਉਸ ਵੇਲੇ ਦੇ ਜਥੇਦਾਰ ਜੀ ਗਿਆਨੀ ਗੁਰਬਚਨ ਸਿੰਘ ਜਥੇਦਾਰ ਅਕਾਲ ਤਖ਼ਤ ਮੌਜੂਦ ਨੇ ਜੀ ਮੰਚ ਦੇ ਉੱਤੋਂ ਭਾਜਪਾ ਦਾ ਇੱਕ ਸੀਨੀਅਰ ਆਗੂ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਸਿਰਫ ਇੱਕ ਲਫ਼ਜ਼ ਕਹਿੰਦਾ ਕਿ ਉਹ ਬੰਦਾ ਸਿੰਘ ਬੈਰਾਗੀ ਜਦਕਿ ਨਿਯਮਤ ਜਦੋਂ ਕੋਈ ਪ੍ਰਾਣੀ ਅੰਮ੍ਰਿਤ ਛੱਕ ਲੈਂਦਾ ਉਹਦਾ ਪਿਛਲਾ ਸਾਰਾ ਕਰਮ ਧਰਮ ਜਾਤ ਪਾਤ ਖਤਮ ਹੋ ਜਾਂਦੀ ਹੈ ਔਰ ਬਾਬਾ ਬੰਦਾ ਸਿੰਘ ਬਹਾਦਰ ਵਜੋਂ ਹੀ ਉਹਨਾਂ ਨੂੰ ਜਾਣਿਆ ਜਾਂਦਾ ਬੰਦਾ ਸਿੰਘ ਬਹਾਦਰ ਨੂੰ ਲੇਕਿਨ ਉਸ ਵੇਲੇ ਗਿਆਨੀ ਗੁਰਬਚਨ ਸਿੰਘ ਨੂੰ ਮੰਚ ਤੋਂ ਕਹਿਣਾ ਪਿਆ ਕਿ ਨਹੀਂ ਬੰਦਾ ਬੈਰਾਗੀ ਨਹੀਂ ਬੰਦਾ ਸਿੰਘ ਬਹਾਦਰ ਕਹਿ ਕੇ ਸੰਬੋਧਨ ਕੀਤਾ ਜਾਏ ਜੀ ਉਸ ਵੇਲੇ ਇਸ ਅਕਾਲੀ ਦਲ ਨੂੰ ਆਪਣਾ ਧਰਮ ਯਾਦ ਨਹੀਂ ਆਇਆ ਕਿ ਅੱਜ ਇਹ ਲੋਕ ਜਿਹਨਾਂ ਦੇ ਨਾਲ ਸੱਤਾ ਦੀ ਭਾਈਵਾਲੀ ਆ ਸਾਡੇ ਧਰਮ ਦੇ ਵਿੱਚ ਵੀ ਦਖਲ ਅੰਦਾਜ਼ੀ ਕਰ ਰਹੇ ਨੇ ਔਰ ਹੁਣ ਤੁਸੀਂ ਜਦੋਂ ਕਰੋਨਾ ਤੋਂ ਬਾਅਦ 9 ਮਹੀਨੇ ਤਾਂ ਕਰੋਨਾ ਨੇ ਤੁਹਾਨੂੰ ਘਰ ਬੜਾ ਰੱਖਿਆ ਤੁਹਾਡੇ ਗਲੇ ਦੇ ਗਰਾਰੇ ਹੀ ਨਹੀਂ ਹੋਏ ਲੂਣ ਦੇ ਹੁਣ ਤੁਸੀਂ ਨਿਕਲੇ ਹੋ ਕਦੋਂ ਨਿਕਲੇ ਹੋ ਜਦੋਂ ਕਿਸਾਨਾਂ ਨੂੰ ਬਾਰਡਰ 'ਤੇ ਬੈਠਿਆਂ ਨੂੰ 35 ਦਿਨ ਹੋ ਗਏ ਨੇ ਉਹ ਤੁਹਾਨੂੰ ਮੂੰਹ ਕਹਿੰਦੇ ਨੇ ਕਿ ਸਾਡੇ ਲਾਗੇ ਨਾ ਆਵੇ ਕੋਈ ਸਿਆਸਤਦਾਨ
ਤੁਸੀਂ ਕਿਸ ਦੀ ਮਦਦ ਕਰ ਰਹੇ ਹੋ, ਕੀ ਮਦਦ ਕਰ ਰਹੇ ਹੋ? ਜਿਨ੍ਹਾਂ ਨੂੰ ਤੁਸੀਂ ਹੱਥੀਂ ਬਰਬਾਦ ਕਰ ਚੁੱਕੇ ਹੋ, ਉਹਨਾਂ ਦੀ ਹੁਣ ਕੀ ਮਦਦ ਕਰਨੀ ਚਾਹੁੰਦੇ ਹੋ? ਕਈ ਵਾਰੀ ਤੁਹਾਡਾ ਹੌਕਾ ਥੋੜ੍ਹਾ ਲੰਬਾ ਹੋ ਜਾਂਦਾ ਹੈ ਕਿ ਕਿੰਨਾ ਪਰਿਸਥਿਤੀਆਂ 'ਚ ਜੀ ਰਹੇ ਹਾਂ ਅਸੀਂ। ਹੁਣ ਕਿਸੇ ਵੇਲੇ ਵਿਰਸੇ 'ਤੇ ਵਿਰਾਸਤ 'ਤੇ ਮਾਣ ਕਰੀਦਾ ਅਤੇ ਕਿਸੇ ਵੇਲੇ ਝੱਲੀਆਂ ਔਖਿਆਈਆਂ ਜਾਣ ਕੇ ਤਕਲੀਫ ਵੱਧ ਜਾਂਦੀ। ਅੱਜ ਇੱਕ ਬੰਨੇ ਤਾਂ ਤੁਸੀਂ ਛਾਤੀ ਚੌੜੀ ਕਰਕੇ ਕਹਿ ਸਕਦੇ ਹੋ ਕਿ ਆਓ ਜਿਹਨੇ ਸਾਨੂੰ ਦੇਖਣਾ, ਸਾਡੀ ਸੱਭਿਅਤਾ ਨੂੰ ਦੇਖਣਾ, ਅਤੇ ਆ ਜਾਓ ਸਿੰਘੂ ਬਾਰਡਰ 'ਤੇ, ਆ ਜਾਓ ਟਿੱਕਰੀ 'ਚ, ਖਾਲਸਾ ਏਡ ਦੇ ਮਾਲ 'ਚ, ਲੰਗਰਾਂ 'ਚ, ਆ ਜਾਓ ਯੂਨਾਈਟਿਡ ਸਿੱਖ ਦੇ ਕੋਲ। ਲੇਕਿਨ ਜੇਕਰ ਤੁਸੀਂ ਸੀਤ ਲਹਿਰ ਨੂੰ ਵੇਖੋਗੇ ਅਤੇ ਤਕਲੀਫ ਨੂੰ ਦੇਖੋਗੇ ਅਤੇ ਹਰ ਪੈਰ 'ਤੇ ਹਰ ਪੈਡ 'ਤੇ ਤੁਹਾਨੂੰ ਤਕਲੀਫ ਹੀ ਕਿਉਂ ਆ, ਤੁਹਾਨੂੰ ਲਗਾਤਾਰ ਟਕਰਾਅ ਦਾ ਹੀ ਕਿਉਂ ਸਾਹਮਣਾ ਹੈ? ਸਾਡੀ ਲੀਡਰਸ਼ਿਪ ਦੇਰ ਸਵੇਰ ਗਲਤੀਆਂ ਕਰਦੀ ਹੈ। ਇਹ ਜੰਗ ਜਿਹੜੀ ਹੁਣ ਵਿੱਢੀ ਗਈ ਹੈ, ਜੇ ਇਹਨੂੰ ਜੰਗ ਨੂੰ ਸਿਆਸਤਦਾਨ ਲੜਦੇ, ਪੰਜਾਬ ਦਾ ਪੱਖ ਬਿਹਤਰ ਪੇਸ਼ ਕਰਦੇ ਅਤੇ ਅੱਜ ਇਹਨਾਂ ਠਰੀਆਂ ਰਾਤਾਂ ਦਾ ਖਾਜਾ ਨਾ ਬਣਦੇ ਸਾਡੇ 40-50 ਮਰਜੀ ਬੜੇ ਜਿਹੜੇ ਮਰ ਗਏ ਨੇ, ਹੁਣ ਜਿਹੜੇ ਫੌਤ ਹੋ ਗਏ ਨੇ ਇਹ ਹੱਡ ਚੀਰਵੀਂ ਠੰਡ ਦੇ। ਜੇ ਲੀਡਰਸ਼ਿਪ ਚੰਗੀ ਹੁੰਦੀ ਤਾਂ ਸਾਨੂੰ ਪੰਜਾਬ ਦੇ ਆਪਣੇ ਘਰ ਬੜੇ ਸੌਖੇ ਸੀਗੇ, ਰੋਟੀ ਔਖੀ ਮਿਲਦੀ ਜਾਂ ਸੌਖੀ ਮਿਲਦੀ, ਮਿਲਦੀ ਸਭ ਨੂੰ ਆ, ਭੁੱਖਾ ਕੋਈ ਨਹੀਂ ਸੌਂਦਾ। ਲੇਕਿਨ ਹੁਣ ਇਹ ਦੂਜਾ ਪਹਿਲੂ ਆ ਕਿ ਕਹਿੰਦੇ ਜੀਂਦੀਆਂ ਕੌਮਾਂ ਨੂੰ ਪ੍ਰੀਖਿਆਵਾਂ ਪੈਂਦੀਆਂ ਹੀ ਨੇ ਅਤੇ ਪੈਂਦੀਆਂ ਹੀ ਰਹਿੰਦੀਆਂ, ਅਤੇ ਹਰ ਮਰਹਲਾ ਜਿਹੜਾ ਸਦੀ ਦੇ ਵਿੱਚ ਅਕਸਰ 2-3 ਵਾਰੀ ਪ੍ਰੀਖਿਆ ਪੈ ਜਾਂਦੀ। ਸਿਰਫ ਦੋ ਉਦਾਹਰਣ ਆ, ਇੱਕ ਬੀਤੇ ਕੱਲ੍ਹ ਜਿਹੜੇ ਕਿਸਾਨ ਅਜਨਾਲਾ ਨਾਲ ਸੰਬੰਧਿਤ ਸਨ ਜਿਹਨਾਂ ਦੀ ਮੌਤ ਹੋਈ, ਉੱਥੇ ਬਿਮਾਰ ਹੋ ਗਏ ਸੀ, ਲੰਗਰ ਦੀ ਸੇਵਾ ਕਰਨ ਜਾਂਦੇ ਸਨ ਜੀ। ਉਹਨਾਂ ਬਾਰੇ ਸੱਚ ਸਾਹਮਣੇ ਆਇਆ ਕਿ 1 ਏਕੜ ਜ਼ਮੀਨ ਦਾ ਮਾਲਕ ਜੀ, ਲੇਕਿਨ ਕਰਜ਼ੇ ਥੱਲੇ ਸੀ ਔਰ ਕਰਜ਼ਾ ਉਤਾਰਨ ਲਈ ਗੁਰੂ ਘਰਾਂ 'ਚ ਇੱਥੇ ਕਿਤੇ ਲੰਗਰ ਦੀ ਸੇਵਾ ਹੁੰਦੀ ਸੀ, ਉੱਥੇ ਦਿਹਾੜੀਵਾਰੀ ਕਰਨ ਜਾਣਾ, ਹਲਵਾਈ ਦਾ ਕੰਮ ਕਰਨਾ। ਔਰ ਦੂਸਰੇ ਜਿਹੜੇ ਸਾਡੇ ਪੰਜਾਬੀ ਦੇ ਜਿਹੜੇ ਮਸ਼ਹੂਰ ਸਿੰਗਰ ਨੇ, ਫੋਕ ਸਿੰਗਰ ਕਹਿ ਲਓ, ਅਸੀਂ ਸੂਫੀ ਸਿੰਗਰ ਕਹਿ ਲੈਂਦੇ ਹਾਂ, ਕਵਰ ਗਰੇਵਾਲ, ਉਹਨਾਂ ਦੀ ਦਾਸਤਾਨ ਸੁਣ ਲਓ ਕਿ 5 ਏਕੜ ਜ਼ਮੀਨ ਵੇਚਣੀ ਪਈ ਸੀ। ਮਤਲਬ ਕਿਸਾਨੀ ਐਡਾ ਕੁ ਲਾਹੇਵੰਦ ਕੀਤਾ ਹੈ। ਪਰ ਸਰਦਾਰ ਸਾਹਿਬ, ਕਿਸੇ ਨੂੰ ਪੁੱਛ ਲਓ, ਮੈਨੂੰ ਪੁੱਛ ਲਓ ਜਾਂ ਬਾਕੀ ਸਾਰਿਆਂ ਨੂੰ ਪੁੱਛ ਲਓ ਜਿਹੜੇ ਖੇਤੀ 'ਚੋਂ ਆਉਂਦੇ, ਜਦੋਂ ਕਿਤੇ ਯੂਨੀਵਰਸਿਟੀ ਦੀ ਫੀਸ ਭਰਨੀ ਸੀ ਜੀ, ਅਤੇ ਜਦੋਂ ਕਿਤੇ ਕਾਲਜ ਦੇ ਪੈਸੇ ਰੁਕਦੇ ਸੀ, ਬਿਲਕੁਲ ਤਕਲੀਫ ਤਾਂ ਆਉਂਦੀ ਸੀ, ਠੀਕ ਹੈ ਨਾ? ਇਹ ਹੁਣ ਉਹਨਾਂ ਪੇਰੈਂਟਸ ਨੂੰ ਪਤਾ ਜਿਹੜੇ ਔਖੇ ਹੋ ਕੇ ਭਰਦੇ ਆ। ਸਹੀ ਗੱਲ, ਔਰ ਖਾਸ ਕਰਕੇ ਮਜਬੂਰੀ, ਬੱਚਿਆਂ ਦਾ ਭਵਿੱਖ ਤੁਹਾਨੂੰ ਕਰਨਾ ਹੀ ਪਊਗਾ, ਤੁਹਾਨੂੰ ਪੜ੍ਹਾਈ 'ਤੇ ਖਰਚੇ ਕਰਨੇ ਪੈਣਗੇ। ਲੇਕਿਨ ਸਵਾਲ ਇਹ ਆ ਕਿ ਜਿਹੜੀ ਖੇਤੀ ਨੇ ਦੇਸ਼ ਨੂੰ ਜੀਣ ਜੋਗਾ ਕੀਤਾ ਜੀ, ਰੋਟੀ ਦਿੱਤੀ, ਹਾਂ, ਉਸ ਖੇਤੀ ਲਈ ਕਦੇ ਨੀਤੀ ਨਾ ਬਣੇ, ਕਿਸਾਨ ਨੂੰ ਮਰਨ ਦੇ ਕੰਢੇ ਲੈ ਤੁਰੀ ਜੀ। ਅੱਜ ਅੰਕੜੇ ਬੜੇ ਵੱਡੇ ਨੇ ਕਿ ਹਰ ਸਾਲ ਹਰ ਮਹੀਨੇ ਪੰਜਾਬ ਦੇ ਵਿੱਚੋਂ 60-70 ਲੱਖ ਰੁਪਈਆ ਬਾਹਰ ਜਾ ਰਿਹਾ। ਕਿਉਂ? ਕਿਉਂਕਿ ਕਿਸਾਨਾਂ ਦੇ ਬੱਚੇ ਬਾਹਰ ਗਏ ਨੇ, ਉਹਨਾਂ ਬੱਚਿਆਂ ਨੂੰ ਗੁਜ਼ਾਰਾ ਨਹੀਂ। 60-70 ਲੱਖ ਨਹੀਂ, ਇਹ ਅਮਾਊਂਟ ਬਹੁਤ ਵੱਡੀ ਹੈ, ਤੁਸੀਂ ਥੋੜ੍ਹਾ ਮਿਸ ਕਰ ਗਏ। ਇਹ ਅੰਕੜਾ ਸਹੀ ਦੱਸਿਆ ਨਹੀਂ ਜਾ ਸਕਦਾ ਕਿਉਂਕਿ ਕਰੋਨਾ ਕਰਕੇ ਕੁਝ ਸਪੀਡ ਘਟੀ ਸੀ ਬਾਹਰ ਜਾਣ ਵਾਲੇ ਬੱਚਿਆਂ ਦੀ, ਅਦਰਵਾਈਜ਼ ਇਹ ਅੰਕੜਾ ਹੁਣ ਤਾਂ ਅੰਕੜਾ ਤੇ ਕਰੋੜਾਂ ਤੋਂ ਉੱਤੇ ਜਾਏਗਾ, ਸੈਂਕੜੇ ਕਰੋੜ 'ਚ ਚਲੇ ਗਿਆ ਜਾਏਗਾ। ਜਿਹੜੀਆਂ ਜ਼ਮੀਨਾਂ ਵਿਕਦੀਆਂ, ਇਹਨਾਂ ਦਾ ਪੈਸਾ ਬੱਚੇ ਬਾਹਰ ਲੈ ਰਹੇ। ਲੇਕਿਨ ਉਹਨਾਂ ਜਿਹੜੇ ਬੱਚੇ ਇਸ ਧਰਤ ਨੂੰ ਛੱਡ ਕੇ ਬਾਹਰ ਪੜ੍ਹਾਈ ਲਈ ਜਾਂ ਨੌਕਰੀ ਦੀ ਤਲਾਸ਼ ਵਿੱਚ ਚਲੇ ਗਏ ਨੇ, ਉਹਨਾਂ ਨੂੰ ਇੱਥੇ ਰੋਟੀ ਖਾਣ ਜੋਗਾ ਕਿਨ ਕਰਨਾ ਸੀ? ਜਿਹਨਾਂ ਨੇ 40-40 ਸਾਲ ਰਾਜ ਕੀਤਾ, ਬਿਲਕੁਲ, ਕੀ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ ਬਣਦੀ ਜੀ? ਹੁਣ ਸਿਰਫ ਆਪਸ ਵਿੱਚ ਹੀ ਹੈ ਕਿ ਇੱਕ ਸਿਆਸੀ ਲੀਡਰ ਨੇ ਸਾਡੇ ਵੱਡੇ ਲੀਡਰ ਨੂੰ ਮਾੜਾ ਲਫ਼ਜ਼ ਕਿਹਾ, ਅਸੀਂ ਪੂਰੇ ਪੰਜਾਬ ਵਿੱਚ ਰੋਸ ਧਰਨੇ ਦੇਣੇ ਆ, ਪੁਤਲੇ ਫੂਕਣੇ ਆ ਬਿੱਟੂ ਦੇ ਖਿਲਾਫ, ਭਾਜਪਾ ਬਿੱਟੂ ਦੇ ਖਿਲਾਫ, ਤੁਸੀਂ ਜਮਜਮ ਫੂਕੋ, ਸਾਨੂੰ ਕੋਈ ਇਤਰਾਜ਼ ਨਹੀਂ। ਕਿਉਂਕਿ ਜਦੋਂ ਕਹਿੰਦੇ ਨਾ, ਸੱਪ ਨੂੰ ਸੱਪ ਲੜੇ, ਜ਼ਹਿਰ ਕਿਹਨੂੰ ਚੜੇ। ਲੇਕਿਨ ਇੱਕ ਗੱਲ ਜ਼ਰੂਰ ਦੱਸਿਓ ਕਿ ਜਦੋਂ ਕੱਲ੍ਹ ਤੁਹਾਡੇ ਹੀ ਆਪਣੇ ਵੱਡੇ ਲੀਡਰ ਕਿਸਾਨਾਂ ਨੂੰ ਸਮਝਾਉਣਗੇ ਕਿ ਸਾਡੇ ਨਾਲ ਤੁਰੋ, ਤਾਂ ਫਿਰ ਜੇ ਕੋਈ ਤਾਨਾ ਮਾਰ ਗਿਆ ਕਿ ਪਹਿਲਾਂ ਆਪਣਿਆਂ ਨੂੰ ਤਾਂ ਸਮਝਾ ਲਓ, ਤਾਂ ਫਿਰ ਕੌਣ ਕਿਹਨੂੰ ਦੱਸੇਗਾ ਵੀ ਪ੍ਰਵਾਣੀ ਅੱਗੇ ਢੱਕ? ਬਿਲਕੁਲ ਠੀਕ ਹੈ ਕਿ ਜਦੋਂ 15 ਸਾਲ ਇੱਕ ਪਰਿਵਾਰ ਰਾਜ ਕਰਦਾ ਹੈ, ਪਿਛਲੇ ਲਗਭਗ 5 ਸਾਲਾਂ 'ਚ 15 ਸਾਲ ਜੀ, ਅਤੇ
20 ਕੁ ਸਾਲਾਂ 16 17 18 ਸਾਲਾਂ ਬਾਅਦ ਪੀੜ੍ਹੀ ਬਦਲ ਜਾਂਦੀ ਹੈ ਜੀ ਬਿਲਕੁਲ ਸਹੀ ਗੱਲ 20 ਲਾ ਲਓ ਜੀ ਤੇ 25 ਸਾਲਾਂ ਦੇ ਵਿੱਚ 9 ਸਾਲ ਮਹਾਰਾਜਾਂ ਦੇ ਪਰਿਵਾਰ ਨੇ ਕੀਤਾ ਤੇ ਇੱਧਰ ਵੱਡੇ ਬਾਦਲ ਕੇ ਮਹਾਰਾਜ ਨੇ ਜੀ ਉਹਨਾਂ ਨੇ ਕੀਤਾ ਜੋ ਕੁਝ ਵੀ ਇਸ ਧਰਤੀ ਦੇ ਉੱਤੇ ਹੋਇਆ ਜੇ ਜ਼ਿੰਮੇਵਾਰੀ ਇਹਨਾਂ ਦੀ ਫਿਰ ਦੋਨਾਂ ਦੀ ਆ ਤੇ ਫਿਰ ਕਿਹਦੀ ਹੋਵੇ ਬਿਲਕੁਲ ਜੇ ਇਹਨਾਂ ਦੀ ਨਹੀਂ ਹੋਣੀ ਫਿਰ ਕਿਹਦੀ ਹੋਵੇ ਹਾਂ ਇਹ ਨਾਰਾਜ਼ ਹੁੰਦੇ ਆ ਇਹ ਦੁੱਖ ਮਹਿਸੂਸ ਕਰਦੇ ਆ ਕਿ ਇਹਨਾਂ ਦੇ ਖਿਲਾਫ ਸੱਭਿਕ ਸ਼ਬਦਾਂ ਦੇ ਵਿੱਚ ਵੀ ਵਿਰੋਧ ਨਾ ਆਵੇ ਜੀ ਪਰ ਜਿਨ੍ਹਾਂ ਘਰਾਂ ਦੇ ਚਿਰਾਗ ਇਸ ਪੀਰੀਅਡ 'ਚ ਬੁੱਝ ਗਏ ਜੀ ਜਿਨ੍ਹਾਂ ਨੇ ਤਰੱਕੀਆਂ ਕਰਨੀਆਂ ਸੀ ਉਹਨਾਂ ਨੂੰ ਆਪਣੀਆਂ ਜੂਆਂ ਛੱਡਣੀਆਂ ਪੈ ਗਈਆਂ ਤੇ ਬਗਾਨੀਆਂ ਧਰਤੀਆਂ ਤੇ ਰੋੜਨਾ ਪੈ ਗਿਆ ਜੀ ਉਹਨਾਂ ਦੇ ਦਰਦ ਕੌਣ ਹਰ ਦੁੱਖ ਕੌਣ ਬਾਬਾ ਸਾਹਿਬ ਤੁਸੀਂ ਆਮ ਬੱਸਾਂ ਦੇ ਵਿੱਚ ਲਿਖਿਆ ਭੱਜ ਕੇ ਬੱਸ ਨਾ ਫੜੋ ਜੀ ਜਾਂ ਕਈ ਟਰਾਲੀਆਂ ਦੇ ਮਗਰ ਲਿਖਿਆ ਤੇ ਮੂਰਖਾ ਸੰਗਲ ਨਾ ਫੜੀ ਹਾਂ ਕਿਉਂਕਿ ਇਹ ਰਿਵਾਜ਼ ਸੀ ਕਿ ਸਾਈਕਲ 'ਤੇ ਜਾ ਰਹੋ ਸੰਗਲ ਫੜੋ ਟਰਾਲੀ ਦਾ ਸਪੀਡ ਨਾਲ ਵੀ ਖਤਰਨਾਕ ਹੈ ਜੀ ਅਤੇ ਹੁਣ ਜਦੋਂ ਕਾਹਲੀ ਦੇ ਨਾਲ ਇੱਕ ਬੱਸ 'ਚੋਂ ਉਤਰੇ ਜੇ ਦੂਜੀ ਨੂੰ ਫੜਨ ਦੀ ਕੋਸ਼ਿਸ਼ ਕਰਦੇ ਹੋ ਤੇ ਫਿਰ ਖਤਰਨਾਕ ਐਕਸੀਡੈਂਟ ਤਾਂ ਹੋਊਗਾ ਕੁਛ ਨਾ ਕੁਛ ਤੇ ਉਹਦਾ ਖਮਿਆਜਾ ਦੇਣਾ ਹੀ ਪਏਗਾ ਚਲੋ ਅਜੇ ਕਾਲੀਆਂ ਝੰਡੀਆਂ ਨੇ ਹਾਂ ਸਵਾਲ ਇਹ ਹੈ ਬਿਲਕੁਲ ਕਿ ਤਕਲੀਫ ਉਹਨਾਂ ਲੋਕਾਂ ਦੀ ਕੋਈ ਨਹੀਂ ਪਛਾਣਦਾ ਜਿਹੜਾ ਰੋਸ ਕਰਦੇ ਔਰ ਇਹ ਕਾਲੀਆਂ ਝੰਡੀਆਂ ਸੰਕੇਤ ਨੇ ਕਿ ਰੋਸ ਅੰਦਰ ਹੈ ਕੋਈ ਬਦਲੇ ਦੀ ਅੱਗ ਜਿਹੜੀ ਅੰਦਰ ਬਾਲ ਰਹੀ ਹੈ ਰੋਸ ਜਿਹੜਾ ਦਿੱਲੀ ਦੀਆਂ ਸੜਕਾਂ ਤੇ ਹੈ ਜੀ ਦਿੱਲੀ ਦੇ ਬਾਰਡਰਾਂ ਤੇ ਹੈ ਉਹਨੇ ਇੱਥੇ ਧੋਖ ਇੱਥੇ ਰਿਹਾ ਉਹਨੇ ਪੰਜਾਬ ਵੀ ਮੁੜਨਾ ਬਿਲਕੁਲ ਤੇ ਫਿਰ ਇੱਕ ਲੜਾਈ 2022 ਤੋਂ ਪਹਿਲਾਂ ਇਸ ਧਰਤੀ ਤੇ ਲੜੀ ਜਾਣੀ ਜੀ ਹੁਣ ਅਗਲੀ ਮੁਹਿੰਮ ਪੰਜਾਬੀਆਂ ਨੂੰ ਵਿੱਢਣੀ ਪੈਣੀ ਆ ਕਿ 117 ਬਿਹਤਰੀਨ ਚਿਹਰੇ ਬਿਹਤਰੀਨ ਬੰਦੇ ਵਿਅਕਤੀ ਜਿਵੇਂ ਸਾਡਾ ਫੀਲਡ ਹੈ ਅਸੀਂ ਇਸ ਖੇਤਰ 'ਚ ਹੈ ਕੈਮਰੇ ਮੂਹਰੇ ਆ ਅਸੀਂ ਇਹੀ ਕਰ ਸਕਦੇ ਹਾਂ ਜਿਹੜੇ ਬੰਦੇ ਦਿਨ ਰਾਤ ਭੱਜ ਨੱਠ ਕਰ ਸਕਦੇ ਆ ਉਹ 117 ਬੰਦੇ ਘੱਟੋ ਘੱਟ ਉਹ 117 ਜੀ ਜਿਹੜੇ ਇਹ 3-4 ਜਿਹੜੀਆਂ ਸਥਾਪਿਤ ਧਿਰਾਂ ਤੁਰੀਆਂ ਫਿਰਦੀਆਂ ਨੇ ਜਿਹੜੀਆਂ ਬੜਾ ਆਪਣੀ ਪਿੱਠ ਆਪੇ ਥਾਪੜੀ ਜਾਂਦੀ ਹੈ ਕਿ ਸਾਡੇ ਤੋਂ ਬਿਹਤਰ ਕੋਈ ਨਹੀਂ ਹੈ ਜੀ ਥੋੜ੍ਹਾ ਜਿਹਾ ਬਚ ਕੇ ਔਰ ਜਿਹੜੇ ਅਜੇ ਵੀ ਜਿਹੜੇ ਸੁੱਤੇ ਨੇ ਉਹਨਾਂ ਨੂੰ ਜਗਾਉਣ ਲਈ ਦਿਨ ਰਾਤ ਇੱਕ ਕਰ ਸਕਣ ਅਤੇ ਜਿਹੜੇ ਹਿਰਦੇ ਪੱਖੋਂ ਕਦੇ ਕਦੇ ਅਥਰੂਆਂ ਨਾਲ ਨਹਾ ਲੈਂਦੇ ਹੋਣ ਜਿਹਨਾਂ ਜਿਹੜੇ ਜਜ਼ਬਾਤੀ ਹੋਣ ਇਹ ਨਹੀਂ ਕਿ ਕਠੋਰ ਦਿਲ ਪੱਥਰ ਦਿਲ ਸਿਰਫ ਸੱਤਾ ਨਾਲ ਚਿੰਬੜੇ ਲੈਣ ਵਾਲੇ ਚਾਹੀਦੇ ਆ ਲੋਕਾਂ ਦੇ ਦੁੱਖ ਦਰਦ ਸਮਝਣ ਅਤੇ ਹਰਨ ਵਾਲੇ ਚਾਹੀਦੇ ਆ ਘੱਟੋ ਘੱਟ ਜਿਹੜੇ ਆਪਣੀ ਜ਼ਿੰਦਗੀ ਦੇ 10 ਸਾਲ ਨਿਸ਼ਾਵਰ ਕਰਨ ਨੂੰ ਤਿਆਰ ਹੋਣ ਘਰ ਬਾਰ ਛੱਡਣ ਨੂੰ ਤਿਆਰ ਹੋਣ ਅਗਲੀ ਫੌਜ 117 ਬੰਦਿਆਂ ਦੀ ਚਾਹੀਦੀ ਆ ਫਿਰ ਮੈਂ ਤਾਂ ਕਦੇ ਕਦੇ ਕਹਿੰਦਾ ਹੁੰਦਾ ਸਾਡੇ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਕੱਲ੍ਹ ਗੱਲ ਕਰਦੇ ਸੀ ਫੋਨ 'ਤੇ ਅਤੇ ਗੱਲਬਾਤ ਦੇ ਦੌਰਾਨ ਜਦੋਂ ਦਿੱਲੀ ਦੇ ਵਿੱਚ ਲੋਕਾਂ ਦੇ ਵਿਸ਼ਾਲ ਹਿਰਦਿਆਂ ਦੀ ਗੱਲ ਹੋ ਰਹੀ ਸੀ ਕਿ ਪਤਾ ਨਹੀਂ ਕਿੱਥੋਂ ਕਿੱਥੋਂ ਲੋਕਾਂ ਨੇ ਕਿੰਨਾ ਪੈਸਾ ਇਸ ਕੰਮ ਲਈ ਅੱਗੇ ਹੋ ਕੇ ਸੇਵਾ ਕੀਤੀ ਹੈ ਅਤੇ ਮੈਂ ਉਹਨਾਂ ਅੱਗੇ ਇੱਕ ਸਵਾਲ ਰੱਖਤਾ ਮੈਂ ਕਿਹਾ ਜੇ ਕੋਈ ਢੰਗ ਦਾ ਮੁੱਖ ਮੰਤਰੀ ਸਟੇਟ ਨੂੰ ਮਿਲ ਜੇ ਜਿਹੜਾ ਸਹੁੰ ਚੁੱਕਣ ਤੋਂ ਬਾਅਦ ਝੋਲੀ ਅੱਡ ਦੇ ਕਿ ਪੰਜਾਬੀਓ ਆਓ ਮੈਂ ਇੰਨੇ ਪਾਉਂਦਾ ਅਤੇ ਤੁਸੀਂ ਸਾਰੇ ਪਾਓ ਪੰਜਾਬ ਦਾ ਕਰਜ਼ਾ ਲਾ ਸੁੱਟੀਏ ਅਤੇ ਮੇਰਾ ਖਿਆਲ ਆ ਵੀ ਇੱਕ ਰਾਤ ਮਸਾਂ ਹੀ ਚਾਹੀਦੀ ਆ ਪੰਜਾਬੀ ਜਿੰਨਾ ਆ ਕਹਿੰਦੇ ਨਾ ਜੀ 2-2.5 ਲੱਖ ਲਾ ਦੇਣਗੇ ਜਜ਼ਬਾ ਇੰਨਾ ਹੈ ਭਰੋਸਾ ਭਰੋਸਾ ਸਥਾਪਿਤ ਕਰਨਾ ਪਵੇਗਾ ਨਹੀਂ ਮੈਂ ਉਹੀ ਕਿਹਾ ਕਿ ਜੇ ਕੋਈ ਭਰੋਸਾ ਬਣਾਉਣਾ ਪਵੇਗਾ ਜੇਕਰ ਲੋਕਾਂ ਦਾ ਕੋਈ ਲੀਡਰ ਮਿਲ ਜੇ ਕੋਈ ਲੀਡਰ ਪਹਿਲਾਂ ਬੜੇ ਸ਼ਰਤੇ ਹੀ ਹੈ ਕੋਈ ਵਿਸ਼ਵਾਸ ਕਰਨ ਜੋਗਾ ਹੋਵੇ ਤਾਂ ਸਹੀ ਕੋਈ ਐਸਾ ਸਾਹਮਣੇ ਆਵੇ ਜਿਹਦੇ 'ਤੇ ਲੋਕ ਵਿਸ਼ਵਾਸ ਕਰ ਸਕਣ ਇੱਕ ਰਲਾ ਮੈਦਾਨ ਹੈ ਸਰਹੱਦ ਜਿਹੜੇ ਆ ਸਿੰਘੂ ਬਾਰਡਰ ਜਿਹਨੂੰ ਤੁਸੀਂ ਕਹਿੰਦੇ ਹੋ ਕੁੰਡਲੀ ਬਾਰਡਰ ਕਹਿੰਦੇ ਹੋ ਟਿੱਕਰੀ ਬਾਰਡਰ ਕਹਿੰਦੇ ਹੋ ਰੜੇ ਮੈਦਾਨ ਸਨ ਸਿੱਧੀਆਂ ਹੂਟਰ ਮਾਰਦੀਆਂ ਗੱਡੀਆਂ ਭੱਜੀਆਂ ਜਾਂਦੀਆਂ ਸਨ ਲੋਕ ਕਹਿੰਦੇ ਸੀ ਜਦੋਂ ਦੀਆਂ ਚੌੜੀਆਂ ਸੜਕਾਂ ਬਣੀਆਂ ਨਾ ਹੁਣ ਤਾਂ ਬਸ ਸਫ਼ਰ ਹੀ 3 ਘੰਟੇ ਘੱਟ ਗਿਆ ਜੀ ਅੱਜ ਉੱਥੇ 35 ਦਿਨ ਤੋਂ ਲੋਕ ਜ਼ਮੀਨ 'ਤੇ ਬੈਠੇ ਨੇ ਸਿਰਫ ਇਸ ਕਰਕੇ ਕਿ ਤੁਸੀਂ ਸਥਾਪਿਤ ਲੀਡਰਾਂ ਨੇ ਆਪਣਾ ਵਿਸ਼ਵਾਸ ਗਵਾ ਲਿਆ ਬਿਲਕੁਲ ਠੀਕ ਹੈ ਤੁਹਾਡੇ ਗੱਲ ਸਹੀ ਹੈ ਕਿ ਅੱਜ ਵੀ ਅਗਰ ਇਹਨਾਂ 'ਚੋਂ ਕੋਈ ਲੀਡਰ ਐਸਾ ਆਵੇ ਤਾਂ ਪੰਜਾਬ ਨੂੰ ਰਾਤੋਂ ਰਾਤ ਕਰਜ਼ਾ ਮੁਕਤ ਵੀ ਕਰ ਸਕਦਾ ਇਹ ਕਹਿੰਦੇ ਨਾ ਧਰਤੀ ਪਾੜ ਕੇ ਵੀ ਨਿਕਲ ਆਉਂਦੇ ਆ ਲੋਕ ਇਹ ਸੀਨਾ ਧਰਤੀ ਦਾ ਵੀ ਪਾੜਿਆ ਜਾ ਸਕਦਾ ਹੈ ਮੇਰਾ ਖਿਆਲ ਆ ਕਿ ਜਦੋਂ ਦਰਦ ਦੀ ਇੰਤਹਾ ਹੁੰਦੀ ਆ ਤਾਂ ਕੁਦਰਤ ਆਪੇ ਕੋਈ ਵਸੀਲਾ ਕਰਦੀ ਹੁੰਦੀ ਹੈ ਪੰਜਾਬ ਨੇ ਬਾਹਲਾ ਸਹਿ ਲਿਆ ਅਤੇ ਹੁਣ ਵਾਰੀ ਇਹਦੇ ਦੁੱਖ ਹਰੇ ਜਾਣ ਦੀ ਹੈ ਅਤੇ 2022 ਦੇ ਵਿੱਚ ਮੈਨੂੰ ਪਤਾ ਨਹੀਂ ਕਿਉਂ ਲੱਗਦਾ ਇਹ ਆਸ ਵੱਜਦੀ ਹੈ ਕਿ ਕੋਈ ਐਸਾ ਸ਼ਖਸ ਇਹਨੂੰ ਅਗਵਾਈ ਦੇਣ ਵਾਲਾ ਮਿਲ ਜੂ ਜਿਹਦੇ ਪਿੱਛੇ ਪੰਜਾਬੀ ਲੱਗਣਾ ਪਸੰਦ ਕਰਨਗੇ ਬਹੁਤ ਮਿਹਰਬਾਨੀ